मैं बठिंडे तो। ओ नहीं, उत्थे तां जी सॉरी, असीं पहला रहिंदे थी। तो अपनी क्लास की कुड़ी दी ना ठगी लाई सी पूरे 2 लाख की। रही गल ब्लैकमेल करन वाली, अरमोल ने फलाई सी क्योंकि मैनू ओहदियां कालियां करतूतां दा जो पता लग गया सी। हुण तां ना इक्को जगह जिथे आपां नूं छत मिल सकदी है। होस्टल में रहने के लिए कमरा चाहिए। जी सर, मेरा दिमाग पहले ही बहुत गर्म है। अनमोलदीप सिद्धू कौन है? ਸਾਡੀ ਪਾਰਟੀ ਵੱਲੋਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜੂ? ਬਾਈ ਜੀ, ਸਾਡੀ ਤਾਂ ਕੋਈ ਗੱਲ ਹੀ ਨਹੀਂ ਮੋੜਦਾ। ਰੂਪ ਚਲੋ ਚਲੋ ਚੱਲੀਏ। ਕੀ ਗੱਲ? ਹਮ ਭੂਸਨ, ਤੂੰ IAS ਆਫੀਸਰ ਦਾ ਮੁੰਡਾ ਨਾ, ਤਾਂ ਹੀ ਤਾਂ 3 ਬੰਦੇ ਵਾਲੇ ਕਮਰੇ ਦਾ ਇਕੱਲਾ ਕਿਰਾਇਆ ਭਰੀ ਜਾਂਦਾ। ਹਮਰੇ ਬਾਬੂ ਜੀ ਤੋਂ ਰਿਕਸ਼ਾ ਚਲਾਤੇ ਹੈ ਪਟਨਾ ਮੇਂ, ਔਰ ਮਾਈ ਹਮਾਰੀ ਦਿਹਾੜੀ ਕਰਤੀ ਹੈ। ओ जस, ये इतने साड़ी नहाने को एड्डी लाइन है तो धोन नहीं किड्डी हो? इतने तो साड़ी घीसी भी नहीं होनी। ओ जस, इतने तो आलू बैंगन पिछे एड्डी लाइन लगी है, जदों कदे पनीर बनता होगा उरे तो दंगे हो जाते होंगे। भरावा तू आलू बैंगन ही खा ला, इदू पहला बलबीर दियां गालां खानियां पैण। हाँ भी महान हस्ती हो, मिल गया टाइम पुठे कम तो वेले क्लास लाने का। सॉरी सर, दरअसल वो क्लासरूम चेंज होया ना जी, बस उस चक्कर जी लेट हो गए जी। हाँ बई, हो सकते हो लेट, इन्हों से की पता है फौजी बन के कि चौकी तैनात हो गए। वो आ जाओ हूँ, एक अनमोल मांग पर्ची से लिख के देव। IDS ਤੇ IPS ਦੇ ਵਿੱਚ ਕੀ ਫਰਕ ਹੁੰਦਾ ਹੈ ਕੋਈ ਦੱਸੂਗਾ? ਹਾਂਜੀ, IDS intrusion detection system is the process of identifying and responding to the illegal attacks on the computer network. ਯਾਰ ਕੀਰਤ ਅੱਜ ਵੀ ਨਹੀਂ ਦਿਖ ਰਹੀ ਕਿਤੇ। ਹਾਂ ਯਾਰ, identify the problems but also prevents the attacks. Very good, sit down. Thank you sir. ਜਿਵੇਂ ਡੇਜੀ ਬੇਟਾ ਨੇ ਦੱਸਿਆ ਹੈ, IDS ਦਾ ਕੰਮ ਹੁੰਦਾ ਕੰਪਿਊਟਰ ਨੈਟਵਰਕ 'ਤੇ ਹੋ ਰਹੀਆਂ ਇਲੀਗਲ ਐਕਟੀਵਿਟੀਜ਼ ਨੂੰ ਡਿਟੈਕਟ ਕਰਨਾ। ਮੈਨੂੰ ਲੱਗਦਾ ਤੁਹਾਨੂੰ ਸਮਝ ਨਹੀਂ ਲੱਗੀ, ਚਲੋ ਮੈਂ ਤੁਹਾਨੂੰ ਆਮ ਭਾਸ਼ਾ ਵਿੱਚ ਸਮਝਾਉਂਦਾ। ਜਿਵੇਂ ਉਸ ਦਿਨ ਅਨਮੋਲ ਨੂੰ ਫਲੈਂਕ ਨੇ ਨਕਲ ਕਰਦਿਆਂ ਡਿਟੈਕਟ ਕੀਤਾ, ਇਹ ਹੁੰਦਾ IDS। IPS ਹੁੰਦਾ ਜਿਹੜਾ ਇਲੀਗਲ ਐਕਟੀਵਿਟੀਜ਼ ਨੂੰ ਕੰਪਿਊਟਰ ਦੇ ਵਿੱਚ ਦੁਬਾਰਾ ਹੋਣ ਤੋਂ ਰੋਕਦਾ। ਜਿਵੇਂ ਦੁਬਾਰਾ ਨਕਲ ਤੋਂ ਰੋਕਣ ਲਈ ਅਨਮੋਲ ਨੂੰ ਦੋ ਸਾਲ ਲਈ ਰੈਸਟੀਕੇਟ ਕਰ ਦਿੱਤਾ ਗਿਆ। 2 ਸਾਲ ਲਈ? ਇਹ ਫੈਸਲਾ ਉਹ ਯਾਰ ਕਾਲਜ ਵਾਲਿਆਂ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਕਿਤੇ? ਇੱਕ ਪਰਚੀ ਫੜੀ ਜਾਣ ਪਿੱਛੇ ਇਹਨਾਂ ਨੇ ਰੈਸਟੀਕੇਟ ਕਰਤਾ। ਯਾਰ ਇਸ ਹਿਸਾਬ ਨਾਲ ਤਾਂ ਵਿਚਾਰੇ ਦੀ ਪੂਰੀ ਡਿਗਰੀ ਗਈ। ਸਹੀ ਗੱਲ ਹੈ ਯਾਰ, ਨਾਲੇ ਅੱਗੇ 50 ਜਣਿਆਂ ਦੀਆਂ ਪਰਚੀਆਂ ਫੜੀਆਂ ਜਾਂਦੀਆਂ ਨੇ, ਉਹਨਾਂ ਨੂੰ ਤਾਂ ਸਾਲੇ ਵਾਰ ਨਹੀਂ ਮੁਰਨੀ ਕੇ ਛੱਡ ਦਿੰਦੇ ਨੇ। ਪਰ ਮੈਨੂੰ ਤਾਂ ਲੱਗਦਾ ਨਾ ਅਨਮੋਲ ਨੂੰ ਕਢਾਉਣ ਪਿੱਛੇ ਵੀ ਆ ਭੇੜ ਜੀ ਦਾ ਹੱਥ। ਯਾਰ ਆ ਭੇੜ ਯਾਰ ਡੀਜ਼ੀ ਐਵੇਂ ਕਿਉਂ ਕਰੂ? ਇਹਦਾ ਤਾਂ ਨਾਲੇ ਅਨਮੋਲ ਨਾਲ ਚੰਗਾ ਚੱਲਦਾ ਸੀ। ਹਾਸਾ ਵੀ ਇਹਦਾ ਚੰਗਾ ਚੱਲ ਰਿਹਾ ਬਲਬੀਰ ਦੀਆਂ ਨਾਲ। ਸਰ ਜੇ IPS ਭੁੱਲ ਭੁਲੇਖੇ ਕਿਸੇ ਕ੍ਰੈਕ ਫਾਈਲ ਨੂੰ ਡਿਲੀਟ ਕਰ ਦੇ ਫਿਰ? ਫਿਰ ਉਹਦੇ ਲਈ ਆਪਾਂ ਨੂੰ ਬਹੁਤ ਸਿੰਪਲ ਹੈ, ਉਹ ਗੁਰੂ ਫਿਰ ਉਹ ਫਾਈਲ ਨੂੰ ਵਾਈਟ ਲਿਸਟ 'ਚ ਪਾ ਦੇ ਅਤੇ ਤੂੰ ਉੱਥੋਂ ਉਹਨੂੰ ਦੁਬਾਰਾ ਡਾਊਨਲੋਡ ਕਰ ਸਕਦਾ। ਇਹ ਕੌਣ? ਇਹ ਉਹੀ ਜਿਹਦੀ ਜਗ੍ਹਾ ਜੀ ਤੈਨੂੰ ਰੱਖਿਆ। ਆਹ ਵੀ ਵਰਿੰਦਰ ਸਿਆ, ਕੀ ਹਾਲ ਹੈ? ਲੋਕ ਖਾਂਦੇ ਸਾੜਾ ਪਰ ਗੁਰੂ ਨਹੀਂ ਮਾਨ, ਤੁਹਾਡਾ ਆਸ਼ੀਰਵਾਦ ਹੈ ਸਰ। ਵਰਿੰਦਰ 'ਤੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਸਾਰੇ ਬੇਬੁਨਿਆਦ ਨਿਕਲੇ। ਹੁਣ ਇਹ ਇਸੇ ਸਮੈਸਟਰ ਤੁਹਾਡੇ ਨਾਲ ਪੜ੍ਹਾਈ ਆਪਣੀ ਕੰਟੀਨਿਊ ਕਰੂਗਾ। ਲੈ ਪੁੱਤ ਫਿਰ ਆਪਣੀ ਸੀਟ। ਥੈਂਕ ਯੂ ਸਰ। ਇਹਨੂੰ ਕਾਲਜ 'ਚੋਂ ਕੱਢਿਆ ਕਿਉਂ ਸੀ? ਉਹ ਯਾਰ ਲੌਂਗ ਸਟੋਰੀ ਸ਼ਾਰਟ, ਇਹਦਾ ਕਿਸੇ ਕੁੜੀ ਨਾਲ ਚੱਕਰ ਜਿਹਾ ਚੱਲਦਾ ਸੀ। ਚੱਕਰ ਦਾ ਚੱਲਦਾ ਸੀ, ਉਹ ਤੋਂ ਪੈਸੇ ਮੰਗਣ ਲੱਗ ਗਿਆ। ਇਹਨੂੰ ਪੁੱਛ ਪੈ ਗਿਆ, ਉਹਨੂੰ ਇੱਕ ਵਾਰੀ ਮਨਾ ਕਰਤਾ।
बस फिर ये ब्लैकमेल करन लग गया, ब्लैकमेल करा कीता अगली ने पता गा। फिर की कॉल जाना ने कॉल चो मरया कट के बार फिर मोल ले रूम चो ओदा बड़ा गुड्डा है। हाँ सच वरिंदर होर सेमेस्टरी फीस भरती कि नहीं? नहीं सर। चल आ जा फिर तेरी फीस दही लग रही है। एकम आप मिलते भाई कैंटीन च? हाँ हाँ ओके बरे। जट आज डीजना गल करके आई की पता अपने बुढ़े को कह के अनमोल की इन्वेस्टिगेशन नहीं रखवा दे। जब अपने तो नहीं होंगी लीपा पोची कह दे तुम इस गल च एक्सपर्ट हो तुम जाओ। होर डेजी की हाल ने? I'm good. और डैडी ठीक ने? हाँ जी ठीक ने आगे बस में। हाँ होर दस। अच्छा डेजी एक्चुअली ना मैं एक गल करनी सी। मैं कर दिया फिर कर लो छेती दस टाइम नहीं है मेरे को। वो आ कॉल जाले जिहड़ा अनमोल नु इन्वेस्टिगेट करने बारे सोच रहे जे आप देख अनमोल दे नाल मेरा हुण कोई लेना देना नहीं। इट वाज अ मिस्टेक कि मैं उन्हें अपना चंगा दोस्त समझ बैठी सी पर मैनू की पता सी कि वो अपनी पुरानी हरकतों तो कदे बाज ही नहीं आऊगा। पर डेजी अनमोल अनमोल की एकम आई हैव टू गो जे मैनू इत्थे किसी ने थोड़े नाल गल करदे नू देख लिया ना ते ओ वी ए समझणगे कि मैं थोड़े वर्गी। ओए अज दा भूषण गुस्सा ही बहुत चढ़िया पिया मैनू मैं नहीं छड़दा किसी नू बस मैनू गन रिलोड करना सिखा दे करी। अरे भैया गन का आइकन आ रहा है ना राइट साइड पे? हाँ हाँ साइड पे उसको ऊपर टैप कर दो हो जाएगा। ओ होगी होगी ती चढ़ गई यक दी एक च देखो नु पेंदे खला रे। भैया जंप करते रहना वरना कोई ठोक जाएगा पीछे से। जंप कितों करूंगा जंप? अरे राइट साइड नीचे में बटन दिया है ना। ओए ता बह गया। अरे बैठने वाला काहे दबा रहे हो? अभी देखो पास में जंप का बटन दिया है ना वो दबा। हाँ हाँ मिल गया मिल गया मिल गया। हाँ भैया वो सामने पेड़ के पास बंदा दिख रहा है हमें। यार तुम बड़ी दूरों दूरों बंदे देख रहे हैं भाई। अरे स्कोप नहीं है आपके पास? स्कोप ओदे नाल की हुंदा? अरे भैया स्कोप लगाने से दूर खड़ा एनिमी नजदीक दिखने लग जाता है। यार दे यार फिर मैनू भी। अरे सामने बंदा खड़ा है आपको स्कोप का पड़ा है? ओ मैनू भी पता हूं नहीं दे। चलो इधर आओ इधर इधर 4x देता हूं जल्दी आओ दे। अरे भैया बंदे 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 पीछे से देखो बंदे बंदे। अरे यार ओ मराता हूं करता ही काम। ओ यार पूछना तू देख नहीं सकता कि उधर बंदे हैगे कि नहीं? मैनू साली पहले दिन तो ही जहर अलगी लगदी है। फ्री फायर? ओ नहीं यार डेजी दी गल कर रहा समझदी पता नहीं की अपने आप नु मैनू टुट्टी जी पंजाबी च कहंदी फतेह। ओ नहीं यार फतेह नहीं मैनू कहंदी कि 2 मिनट मैं तुहाडे नाल होर कड़ गई ना मैनू भी लोकी तुहाडे वर्गे समझ लगा मैं जा तू। ओ तो बड़ी चौड़ मार के कहंदा सी डेजी कोल चलदे आ अनमोल दी गल करदे आ। ओए अनमोल बारे गल करनी सी मैं तां ही इहदे कोल चला गया नहीं तां मेरे वर्गा बंदा इहदे नेड़े नहीं खड़दा। हां अगलियां तां बहुत तैनू नेड़े खड़ाउंदियां। ओ यार तू जस मजाक छड्ड मैनू तां लगदा अनमोल की लक्की नू वी नहीं फड़वाया। ओ होर तां होर कीरत दे फोन ते फोटो वी नहीं सेंड कीतियां ने। ओ तू अनमोल नाल कर गल तू कर गल इहदी सारी दी सारी बोल खोलिए। ओ यार करी तां जाना साला चकदा तां है नहीं। यार तू मैसेज मार मेरे नू 50 मारते सवेर दे मैसेज। ओ यार तैनू नहीं पता लुधियाने च किथे रहिंदा है? ओ यार मैनू पूरा एड्रेस तां नहीं पता ओदा मैं लगदा मॉडल टाउन तो हाउस नंबर 245A नियर कृष्णा नगर। ओए आ भी जोड़ीदार आ किवें आ गुरु? वाह वाह तेनू क्या थी ना जस पूरा हिंदा बंदा है करता ना आंधी एड्रेस वाला मसला हल। मिलो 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 मैडम बाबे फिर चलिए अज आप लुधियाने? कोई फायदा नहीं होना। क्यों? क्योंकि चोर तो साथ कदे भी अपना सही ठिकाना नहीं दसते। एड्रेस दिता तो उही होया पर उत्थे रहिंदा कोई होर। वैसे तुसी उत्थे करन की जाना सी? ओ यार अनमोल दी पर्ची वाला रौला जानी पिया होया। अच्छा अच्छा ओ केस ਉਹ ਕੇਸ 'ਚ ਤਾਂ ਨਹੀਂ ਬਚਦਾ ਯਾਰ ਅਨਮੋਲ। ਕਿਉਂ ਨਹੀਂ ਬਚਦਾ? ਬਾਈ ਸਿੱਧਾ ਸਿੱਧਾ ਚੀਟਿੰਗ ਦਾ ਕੇਸ ਹੈ ਯਾਰ ਘੱਟੋ ਘੱਟ 2 ਸਾਲ ਲਈ ਤਾਂ ਬਾਹਰ ਜਾਊਗਾ ਬਾਕੀ ਇਸ ਤੋਂ ਵੱਧ ਵੀ ਕਰ ਸਕਦੇ ਆ। ਉਹ ਅੱਛਾ ਯਾਰ ਤੁਹਾਨੂੰ ਤਾਂ ਪਤਾ ਹੀ ਕਾਲਜ ਵਾਲੇ ਕਿੰਨੇ ਕੱਬੇ ਆ। ਤੁਸੀਂ ਕਲਾਸ 'ਚ ਬਾਅਦ 'ਚ ਨਹੀਂ ਆਏ ਸੀ ਫਿਰ ਤੁਹਾਨੂੰ ਇਹ ਗੱਲ ਕਿਵੇਂ ਪਤਾ? ਉਹ ਬਾਈ ਉਹ ਮੈਂ ਬਲਵੀਰ ਸਰ ਕੋਲ ਗਿਆ ਸੀ ਨਾ ਲੈਕਚਰ ਬਾਅਦ ਫੀਸ ਦਾ ਕੰਮ ਕਰਾਉਣ ਤਾਂ ਦੱਸ ਰਹੇ ਸੀ ਵੀ ਇੱਕ ਮੁੰਡਾ ਹੈਗਾ ਰਸਟੀਗੇਟ ਕੀਤਾ। ਉਹ ਤੇ ਤੂੰ ਰਸਟੀਗੇਟ ਹੋਣ ਤੋਂ ਬਾਅਦ ਫੋਨ ਹੀ ਨਹੀਂ ਕਰਿਆ ਯਾਰ ਜਿਹੜੇ ਯਾਰਾਂ ਨੇ ਮੇਰੇ 'ਤੇ ਸ਼ੱਕ ਕਰਕੇ ਮੈਨੂੰ ਰੂਮ 'ਚੋਂ ਕੱਢਤਾ ਮੈਂ ਉਹਨਾਂ ਨੂੰ ਫੋਨ ਕਰੂੰ? ਉਹ ਯਾਰ ਮੈਨੂੰ ਤਾਂ ਤੇਰੇ 'ਤੇ ਭਰੋਸਾ ਸੀ ਬਸ ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਲੋਕ ਕੁੜੀਆਂ ਦੀ ਗੱਲਾਂ ਸੁਣਦੇ ਕਿਉਂ ਨੇ।
ਔਰ ਚੱਲ ਸੁਣਦੇ ਤਾਂ ਠੀਕ ਹੈ ਉਹਨਾਂ ਦੀ ਗੱਲ ਤੇ ਵਿਸ਼ਵਾਸ ਕਿਉਂ ਕਰਦੇ ਆਪਾਂ ਤਾਂ ਇੱਕ ਗੱਲ ਸੋਚ ਲਈ ਤਾਂ ਕੁੜੀਆਂ ਤੋਂ ਦੂਰ ਬੈਠ ਕੇ ਉਹਨਾਂ ਨੂੰ ਦੇਖਿਆ ਬਿਲਕੁਲ ਸਹੀ ਕਹਿ ਰਹੇ ਨਾਲੇ ਮੈਂ ਵੀ ਦੇਖਾਂ ਮੇਰਾ 6 ਮਹੀਨੇ 'ਚ ਕਿੰਨਾ ਕੁ ਸਿਲੇਬਸ ਰਹਿ ਗਿਆ ਉਹ 10 o'clock 'ਤੇ ਦੇਖ ਹੋਏ ਪਤੰਦਰਾ ਉਹ 10 o'clock 'ਤੇ ਤਾਂ ਮੁੰਡੇ ਜੇ ਖੜੇ ਨੇ ਉਹ ਤੂੰ ਕਿਤੇ ਬਾਬੇ 6 ਮਹੀਨੇ 'ਚ ਬਦਲਤਾ ਨਹੀਂ ਗਿਆ ਕਿਤੇ ਉਹ ਤੇਰੇ ਨਹੀਂ ਮੇਰੇ ਅੱਛਾ ਹੈ ਕਿ ਨਹੀਂ ਹੱਥ ਉਹ ਯਾਰ 3 o'clock 'ਤੇ ਕਿਹੜਾ ਹੋਸਣਾ ਹੋਵੇ ਮੋਲ ਗਈ ਹੋਈ ਸੀ ਸੀ ਤੂੰ ਤਾਂ ਜਮਾ ਹੀ ਬਦਲ ਗਈ ਸੀ ਬਦਲ ਗਈ ਮਤਲਬ ਬਦਲ ਗਈ ਮਤਲਬ ਯਾਰ ਵਾਲ ਰਿਬੌਂਡ ਜੀਨ ਟੌਪ ਪੂਰੀ ਅੰਗਰੇਜ਼ੀ ਵਾਲੀ ਮੈਡਮ ਹੈ ਕਾਲਜ ਜਾ ਕੇ ਸਾਰੀਆਂ ਕੁੜੀਆਂ ਦੇ ਡਰੈਸਿੰਗ ਸੈਂਸ ਇੰਨਾ ਕੁ ਚੇਂਜ ਤਾਂ ਆਉਂਦਾ ਹੀ ਹੈ ਨਹੀਂ ਇੰਨਾ ਕੁ ਤਾਂ ਆਉਂਦਾ ਉਹ ਮੈਂ ਮੰਨਦਾ ਰੂੜ ਕੁ ਸਾਲ ਤਾਂ ਯਾਰ ਹਰ ਕੁੜੀ ਲਾਉਂਦੀ ਹੈ ਉਹ ਵੀ ਖਾਸ ਕਰ ਛੋਟੇ ਬਠਿੰਡੇ ਵਾਲੀਆਂ ਪਰ ਤੂੰ ਤਾਂ 6 ਮਹੀਨੇ 'ਚ ਹੀ ਚੱਕ ਲਓ ਕਰਾਤੀ ਲਉਂਗੇ ਕੁਛ ਤੁਸੀਂ ਨਹੀਂ ਯਾਰ ਮੈਂ ਤਾਂ ਕੁਛ ਨਹੀਂ ਲੈਣਾ ਮੈਂ ਤਾਂ ਏਕਮ ਲਈ ਪੈਟੀ ਲੈਣ ਆਇਆ ਸੀ ਬਈ ਇੱਕ ਪੈਟੀ ਕਰੀ ਸੌਰੀ ਬਾਈ ਜੀ ਨਵਾਂ ਮਾਲ ਆਇਆ ਨਹੀਂ ਪੈਟੀਆਂ 2 ਦਿਨ ਤੋਂ ਉਹ ਤਾਂ ਹਫ਼ਤੇ ਪੁਰਾਣੀ ਨਹੀਂ ਛੱਡਦਾ ਇਹ ਤਾਂ ਫਿਰ 2 ਦਿਨ ਪੁਰਾਣੀ ਤੁਸੀਂ ਦੇ ਦੋ ਥੈਂਕ ਯੂ ਹੋਰ ਜਸ ਨਵੀਂ ਤਾਜ਼ੀ ਕੋਈ ਬਸ ਯਾਰ ਕੀ ਦੱਸੀਏ ਹੁਣ ਤਾਂ ਪੈਟੀ ਵਾਂਗੂ ਸਾਰਾ ਕੁਝ ਹੀ ਬਿਹਾ ਉਹ ਹਾਂ ਸੱਚ ਲੱਕੀ ਬਾਰੇ ਸੁਣਿਆ ਮੈਂ ਤੇ ਅਨਮੋਲ ਦੀ ਰੈਸਟੀਗੇਸ਼ਨ ਬਾਰੇ ਵੀ ਪਤਾ ਲੱਗਿਆ ਬਸ ਯਾਰ ਉਹਨਾਂ ਦੇ ਚੱਕਰਾਂ 'ਚ ਉਲਝ ਜਾ ਪਏ ਹਾਂ ਸੱਚ ਤੇਰੀ ਕਿਰਤ ਨਾਲ ਗੱਲ ਹੋਈ ਅਨਮੋਲ ਦੇ ਬਰਥਡੇ ਤੋਂ ਬਾਅਦ ਉਹ ਦਿਖੀ ਹੋਈ ਨਹੀਂ ਨਾ ਪੇਪਰ ਦੇਣ ਆਈ ਹੈ ਨਹੀਂ ਯਾਰ ਉਸ ਦਿਨ ਤੋਂ ਬਾਅਦ ਉਹ ਘਰ ਚਲੀ ਗਈ ਸੀ ਮੁੜ ਕੇ ਮੇਰੀ ਕਦੇ ਗੱਲ ਹੀ ਨਹੀਂ ਹੋਈ ਵੈਸੇ ਕੁਛ ਹੋਇਆ ਸੀ ਉਸ ਦਿਨ ਉਹ ਯਾਰ ਰੂਪ ਕੀਰਤ ਨਾਲ ਪੈਚਅਪ ਕਰਨ ਗਿਆ ਸੀ ਪਰ ਉਹਨੂੰ ਨਹੀਂ ਸੀ ਪਤਾ ਕਿ ਕਿਸੇ ਨੇ ਕੀਰਤ ਨੂੰ ਉਹਦੀਆਂ ਗਰਲਫ੍ਰੈਂਡਸ ਦੀਆਂ ਫੋਟੋਆਂ ਭੇਜਤੀਆਂ ਰੂਪ ਦੀਆਂ ਗਰਲਫ੍ਰੈਂਡ ਸੀ ਐਕਸ ਗਰਲਫ੍ਰੈਂਡ ਸੀਗੀਆਂ ਉਹ ਛੱਡ ਚੁੱਕਾ ਸੀ ਯਾਰ ਉਹਨਾਂ ਨੂੰ ਉਹ ਤਾਂ ਕੀਰਤ ਨਾਲ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਚਾਹੁੰਦਾ ਸੀ ਪਰ ਮੈਨੂੰ ਤਾਂ ਕੀਰਤ ਨੇ ਕੁਛ ਨਹੀਂ ਦੱਸਿਆ ਇਸ ਬਾਰੇ ਕੋਈ ਗੱਲ ਨਹੀਂ ਮੈਂ ਕਰਦੀ ਉਹਦੇ ਨਾਲ ਗੱਲ ਤੇ ਰੂਪ ਕਿਵੇਂ ਆ ਬੁਰਾ ਹਾਲ ਹੀ ਆ ਯਾਰ 24 ਘੰਟੇ ਬੈਠਾ ਦਾਰੂ ਪੀ ਜਾਂਦਾ ਹੋਸਟਲ 'ਚ ਚੱਜ ਨਾਲ ਸਾਡੇ ਨਾਲ ਵੀ ਨਹੀਂ ਗੱਲ ਕਰਦਾ ਤੁਸੀਂ ਪਲੀਜ਼ ਰੂਪ ਨੂੰ ਸਮਝਾਓ ਕਿ ਉਹ ਦਾਰੂ ਛੱਡ ਕੇ ਆਪਦੀ ਸਿਹਤ ਵੱਲ ਧਿਆਨ ਦੇਵੇ ਅਤੇ ਮੈਂ ਵੀ ਕੀਰਤ ਨਾਲ ਗੱਲ ਕਰਕੇ ਪੁੱਛਦੀ ਹਾਂ ਕਿ ਉਹਨੇ ਕਦੋਂ ਤੱਕ ਵਾਪਸ ਆਉਣਾ ਹੋਪ ਸੋ ਯਾਰ ਦੋਵੇਂ ਛੇਤੀ ਇਕੱਠੇ ਹੋ ਜਾਣ ਕਿਉਂ ਨਹੀਂ ਹੋਣਗੇ ਆਪਾਂ ਕਰਾਂਗੇ ਇਕੱਠੇ ਉਹਨਾਂ ਨੂੰ ਜੇ ਰੂਪ ਸੁਧਰ ਗਿਆ ਤਾਂ ਉਹਨਾਂ ਦੋਹਾਂ ਦਾ ਇਕੱਠੇ ਹੋਣਾ ਤਾਂ ਬਣਦਾ ਹੀ ਹੈ ਨਾ ਥੈਂਕ ਯੂ ਸੁਪਨੀ ਚਲੋ ਮੈਂ ਚੱਲਦੀ ਹਾਂ ਹੁਣ ਜੀ ਬਾਏ ਤੀ ਮੇਰਾ ਮਤਲਬ ਬਾਏ ਜੀ ਬਾਏ ਜੀ ਉਹ ਯਾਰ ਚੈਪਟਰ ਕਦੋਂ ਆਇਆ ਸਿਲੇਬਸ ਉਹ ਯਾਰ ਇਹਦਾ ਜਸ ਨਾਲ ਲੀਡ ਥਰੂ ਆਈ ਹੈ ਲਿਆ ਜਸ ਪੈਟੀ ਨਾ ਭਰਾਵਾ ਨਾਲੇ ਤੈਨੂੰ ਪਤਾ ਇਹਦਾ ਹੁਣੇ ਦੇਖਣ ਯੋਗ ਹੋਈ ਆ ਇਹਦਾ ਸਿਰੇ ਦੀ ਦੇਸੜ ਸੀ ਯਾਰ ਚਲ ਕੋਈ ਨਾ ਫਿਰ ਹੁਣ ਗੱਲ ਕਰਾ ਦੇ ਇਹਦੇ ਨਾਲ ਉਹ ਤੂੰ ਗਾਲਾਂ ਖਾਣੀਆਂ ਲੋਕਾਂ ਤੋਂ ਉਹ ਕਿਉਂ ਜਿੱਥੋਂ ਵੀ ਲੰਘਿਆ ਕਰਾਂਗਾ ਤੈਨੂੰ ਲੋਕ ਪਤਾ ਕੀ ਕਿਆ ਕਰਨਗੇ ਹੋ ਜਾਂਦਾ ਧੀਰਾ ਯਾਰ ਪੈਟੀ ਕੀ ਹਾ ਵਾਲੀ ਬਹੁਤ ਆ ਯਾਰ ਬਸ ਫਿਰ ਫਰੈਸ਼ ਚੀਜ਼ ਤਾਂ ਫਰੈਸ਼ ਹੀ ਹੁੰਦੀ ਆ ਬਾਈ ਅਨਮੋਲ ਦਾ ਮੈਸੇਜ ਅਨਮੋਲ ਦਾ ਮੈਸੇਜ ਆ ਕੀ ਕਹਿ ਰਿਹਾ ਅੱਧੇ ਘੰਟੇ 'ਚ ਵੀਡੀਓ ਕਾਲ ਕਰਦਾ ਚੱਲੀਏ ਹੋਸਟਲ ਚੱਲ ਮੈਂ ਵੀ ਨਾਲ ਚੱਲਦਾ ਬਾਈ ਚੋਰ ਕੋਲ ਕੇ ਸਾਧ ਕੋਲ ਬਾਈ ਜੀ ਸਾਡਾ ਪਰਸਨਲ ਮੈਟਰ ਦਖਲ ਨਾ ਹੀ ਦਿਓ ਤਾਂ ਚੰਗੀ ਗੱਲ ਆ ਤਾਂ ਮਿਲ ਜਾ ਯਾਤਰਾ ਜਸ ਅਨਮੋਲ ਦੀ ਕਾਲ ਆ ਗਈ ਅੱਜ ਆ ਗਈ ਓ ਹਾਂ ਵੀ ਮੁੰਡਿਓ ਕਿਵੇਂ ਹੋ ਆ ਗਈ ਯਾਰਾਂ ਦੀ ਯਾਦ ਓ ਅਨਮੋਲ ਯਾਰ ਕਿੱਥੇ ਸੀ ਤੂੰ ਤੇਰਾ ਫੋਨ ਤਾਂ ਕੀ ਆਉਣਾ ਸੀ ਤੇਰਾ ਇੱਕ ਟੈਕਸਟ ਤੱਕ ਨਹੀਂ ਆਇਆ ਓ ਸੌਰੀ ਯਾਰ ਜਸ ਘਰ ਪਰਿਵਾਰ ਕਿਵੇਂ ਦਾਦੀ ਜੀ ਤਾਂ ਠੀਕ ਨੇ ਬਾਕੀ ਯਾਰ ਘਰ ਪਰਿਵਾਰ ਤਾਂ ਤੁਸੀਂ ਹੋ ਮੇਰੇ ਹੋਰ ਲੱਕੀ ਦਾ ਕੀ ਬਣਦਾ ਪਿਆ ਯਾਰ ਕੁਛ ਸਮਝ ਨਹੀਂ ਆ ਰਿਹਾ
सोचा तो है हूँ एक अद्धे दिन तक थाने जाके मिल के आने। मेरा यार एक दोस्त है वकील, मैं उहदे नाल करदा यार इस बारे गल। कर ला भाई, वैसे एक गल असीं भी करनी सी तेरे नाल। अनमोल यार जे तू नकल मारनी हो सी तेनू बटुआ ही मिलिया सी पर्ची पा के लैके जाण नू। ओ यार वध तों वध की होना सी, डेजी तों 4-5 नंबर घट ही आ जाणे सी। मतलब यार हुण तुहानू भी मेरे ते यकीन नहीं यार, तुहानू लगदा कि मैं इन्ना बेवकूफ आ। गल एवें आ कि जिहड़े वॉलेट चों पर्ची निकली सी ओह वॉलेट मैनू डेजी ने गिफ्ट कीता सी मेरे बर्थडे ते। डेजी ने? ओ मैनू पहले दिन तों शक सी आ डेजी ते। डेजी? डेजी वो अपने कॉलेज के प्रिंसिपल की बेटी। और की यार, मैनू की पता सी वो मैनू फसा के मैनू ही फसाना चाहती सी। यार अनमोल वैसे तेनू इस गल का पता कि कॉलेज वाले तेनू 2 साल लिए इन्वेस्टिगेट करने की तैयारियां कर रहे हैं? हाँ यार, मैनू ये भी डेजी दे ही प्लैन का हिस्सा लगता। मैं जिहड़ियां वड्डियां कंपनी दे विच जॉब करन दे सुपने देखता सी, लगदा सुपने बन के रह जाणगे। लै एवें किवें रह गए सुपने, आपां पूरे कॉलेज च गाह पा दांगे वी इह सारियां करतूतां डेजी दीआं ने। हुण अपने ते किसे नूं यकीन नहीं करना एकम, पहली गल तो कुड़ी आ ते दूजा वी प्रिंसिपल दी। तुसीं अपना पढ़ाई वल कंसनट्रेट करो और एवें मेरे चक्करां च खुद ना रेस्ट्रिकेट हो जाओ। भैया इनसे पूछिए ना कि पर्ची उसी सब्जेक्ट के थे। तू पूछ ले, इबना मतलब सलाह दी जाना। अनमोल ये पूछना यार, ये नाल साड़ी एडजस्टमेंट हुई है होस्टल च। किवें भाई? जयराम जी की भैया, भैया एक तो बात तो बताइए, आपके वॉलेट में से जो पर्ची पकड़ी गई थी वो उसी सब्जेक्ट की थी जिसका एग्जाम था? मैंने तो ता पता होवे जो पर्ची में पढ़ाई होवे, नरे पर्ची तो पर्ची हुंदी है। अरे नहीं भैया, पहले हमको भी ऐसा ही लगता था। हमने ना अभी एक केस पे स्टडी किया है, आप एक मिनट रुको, हम अभी आते हैं। उसके बीच में है, एक मिनट भैया, इधर था। हाँ ये रहा, गगनदीप वर्सेस पीयूटी। भैया इस लड़के से भी एक पर्ची पकड़ी गई थी, लेकिन जब पता चला कि वो पर्ची तो कौनो और सब्जेक्ट की है तो बस इसने कोर्ट में केस ठोक दिया और ये केस जीत गया, उसकी रस्टिकेशन रिवोक हो गई। यार अनमोल फिर गल बन सकती है, भला जो चेकर तेरी पर्ची चेक कर रहा सी तेनू चेते है किहड़े सब्जेक्ट की पर्ची सी? नहीं यार सड़िया देख ही लैंदा, की पता आई लव यू लिखिया हुंदा। यार मैनू ये तो नहीं पता कि वह पर्ची किहड़े सब्जेक्ट की सी, पर मैं इन्ना जरूर कह सकता कि पर्ची कंप्यूटर पेरीफेरल्स एंड इंटरफेसिस की नहीं सी। ये तू किवें कह सकदा? क्योंकि यार उहदे विच कोई कोडिंग लिखी हुई सी। एक मिनट, CPI तो हार्डवेयर बेस्ड सब्जेक्ट है, उस तो कोडिंग होंगी ही नहीं। आप जो पर्ची देखनी हो फिर? अरे नहीं भैया ये नहीं हो सकता है। क्यों? अरे अपने कॉलेज का पॉलिसी है कुछ भी हो जाए पेपर नहीं दिखाएंगे। यार मैं ताके में नहीं दिखाओगे पेपर? हाँ जब आप उन्होंने पैरी जाके पैगे पूछना प्रेस हाँ मेरी कहा हो गया लेरी भैया रेड पैगी बड़े पर रेड लेके जाऊंगा तो मैं। ठीक है अरे हमको तो अभी पहले से पता था। अरे आप दोनों यहाँ फिट हो जाओगे? नहीं। अरे तो टुकुर टुकुर कहा देख रहे हो, यहाँ का सपना चौधरी नाच रही है, जल्दी भागो भैया। अनमोल पर्ची बारे पता करके कल दा अपने फोन चक ली। ये तो मुंह तक खड़े जासूस कितने पूछने आई इधर सारे पास बाथरूम आ ले। जासूस की करांगे जैसे चिमे भाई अब चल दिया ब्लॉक नंबर 3 आ जा।
ਤਾਂ ਆਪਾਂ ਨੂੰ ਅਨਮੋਲ ਵਾਂਗੂ ਵੀਡੀਓ ਕਾਲ 'ਤੇ ਗੱਲ ਕਰਨੀ ਪਿਆ ਕਰਨੀ ਹੈ। ਜਸ, ਮੈਂ ਵੀ ਤੈਨੂੰ ਕੁਛ ਕਹਿਣਾ ਚਾਹੁੰਦਾ ਯਾਰ। ਤੂੰ ਮੇਰਾ ਬਹੁਤ ਚੰਗਾ ਦੋਸਤ ਆ ਯਾਰ, ਤੇਰੇ ਤੋਂ ਮੈਂ ਗਾਇਕੀ ਦੇ ਗੁਣ ਲਿੱਤੇ ਤੇ ਯਾਰ ਮਾਰ ਵੀ ਕੀਤੀ। ਉਹਦੇ ਲਈ ਸੌਰੀ ਜੱਸਿਆ, ਪਰ ਰੈਸਟੀਗੇਟ ਹੋਣ ਤੋਂ ਬਾਅਦ ਮਿਲਦਾ ਜੁਲਦਾ ਰਹੀ। ਕੰਜਰਖਾਨਾ ਕਿੰਨੇ ਕੁ ਦਿਨ ਸਹਿਣਾ ਪੈਣਾ। ਉਹ ਤੂੰ ਉਹ ਛੱਡ, ਪਹਿਲਾਂ ਬਾਈ ਦਾ ਧੰਨਵਾਦ ਕਰ ਜਿਹਨੇ ਪੌੜੀ ਸਿੱਟਤੀ। ਸਹੀ ਗੱਲ ਆ ਯਾਰ। ਬਾਈ ਜੀ, ਬਾਈ ਜੀ, ਰੂਪ ਥੈਂਕ ਯੂ ਯਾਰ ਰੂਪ ਪੌੜੀ ਸੱਟਣ ਲਈ। ਨਹੀਂ, ਗਾਰਡਾਂ ਨੇ ਤਾਂ ਸਾਨੂੰ ਸਿੱਟ ਹੀ ਲਿਆ ਸੀ। ਉਹ ਤਾਂ ਹਨੇਰੇ 'ਚ ਮੈਨੂੰ ਦੇਖਿਆ ਨਹੀਂ ਕਿ ਤੁਸੀਂ ਹੋ, ਨਹੀਂ ਤਾਂ ਪੌੜੀ ਦੀ ਜਗ੍ਹਾ ਬੰਬ ਸੁੱਟਦਾ। ਲੈ ਹੁਣ ਤਾਂ ਫਿਰ ਦਿਖ ਗਏ, ਹੁਣ ਸਿੱਟਦੇ ਆਉਣਾ ਬੰਬ। ਪੌੜੀ ਚੜ੍ਹਾ ਲਿਆ ਨਾ, ਸਿਰ ਨਾ ਚੜ੍ਹੋ ਹੁਣ। ਉਹ ਤਾਂ ਤੂੰ ਵੀ ਨਾ ਵਾਲੀ ਫੀਲਿੰਗ ਜੀ ਚੜ੍ਹਾ। ਉਦਣ ਸਾਲੇ ਨੇ ਮੈਸੇਜ ਵੀ ਨਹੀਂ ਸਿੱਧੇ ਮੂੰਹ ਗੱਲ ਕੀਤੀ ਅਤੇ ਹੁਣ ਵੀ ਨਖਰੇ ਕਰੀ ਜਾਂਦਾ। ਹੁਣ ਮੰਨ ਜਾ ਚੁੱਪ ਚਾਪ। ਓਏ ਤਾਂ ਕੰਮ ਕਰੋ ਨਾ ਸਾਲਿਓ, ਜਦੋਂ ਮਨਾਉਣਾ ਸੀ ਉਦੋਂ ਤਾਂ ਮਨਾਇਆ ਨਹੀਂ, ਕਿਰਾਏ ਦੀ ਕੋਠੀ 'ਚੋਂ ਐਂ ਕੱਢਿਆ ਸੀ ਜਿਵੇਂ ਆਪ ਸਾਲੇ ਬਿਸ਼ਨਪੁਰੀ ਸਰਦਾਰ ਹੁੰਦੇ ਨੇ। ਉਹ ਹੋ ਗਈ ਯਾਰ ਗਲਤੀ ਰੂਪ, ਸਭ ਤੋਂ ਹੁੰਦੀ ਆ। ਤੂੰ ਲੱਕੀ 'ਤੇ ਹੱਥ ਚੱਕਿਆ, ਤੇਰੀ ਗਲਤੀ। ਲੱਕੀ ਨੇ ਨਕਲੀ ਫੌਜੀ ਬਣ ਕੇ ਲੋਕਾਂ ਨਾਲ ਠੱਗੀਆਂ ਮਾਰੀਆਂ, ਉਹਦੀ ਗਲਤੀ। ਡੇਜ਼ੀ ਤੇ ਬਲਾਈਂਡ ਟਰੱਸਟ ਅਨਮੋਲ ਨੇ ਕੀਤਾ, ਉਹਦੀ ਗਲਤੀ ਯਾਰ। ਤੇ ਕੀਰਤ ਨੂੰ ਧੋਖਾ ਦੇਣਾ, ਤੇਰੀ ਗਲਤੀ। ਕੋਈ ਨਾ ਯਾਰ ਰੂਪ, ਹੁਣ ਤੱਕ ਜਿੰਨੀਆਂ ਗਲਤੀਆਂ ਹੋਈਆਂ ਆਪਾਂ ਇੱਕ ਦੂਜੇ ਨੂੰ ਮਾਫ਼ ਕਰਦੇ ਆਏ ਹੀ ਆ ਨਾ, ਕੀਰਤ ਵੀ ਕਰ ਦੂਗੀ ਯਾਰ। ਸਾਡੇ ਨਾਲੋਂ ਤਾਂ ਜ਼ਿਆਦਾ ਹੀ ਜਾਣਦੀ ਆ ਨਾ ਤੈਨੂੰ, ਇੱਕ ਮਿੰਟ ਨਹੀਂ ਸਾਰ ਸਕਦੀ ਤੇਰੇ ਤੋਂ। ਬਾਕੀ ਯਾਰ, ਜਦੋਂ ਆਪਣੇ ਹੀ ਆਪਣਿਆਂ ਤੋਂ ਦੂਰ ਹੁੰਦੇ ਨੇ ਪਿਆਰ ਦਾ ਅਹਿਸਾਸ ਤਾਂ ਉਦੋਂ ਹੀ ਹੁੰਦਾ। ਨਾਲੇ ਰੂਪ, ਸੁਖਮਣੀ ਨਾਲ ਵੀ ਮੈਂ ਗੱਲ ਕਰ ਲਈ, ਉਹ ਵੀ ਤਿਆਰ ਆ ਕੀਰਤ ਨੂੰ ਮਨਾਉਣ ਲਈ। ਬਾਕੀ ਤੂੰ ਟੈਨਸ਼ਨ ਨਾ ਲੈ ਰੂਪ, ਜੇ ਆਪਾਂ ਹਿੰਮਤ ਨਾ ਨਾ ਹਾਰੀਏ ਤਾਂ ਸਭ ਕੁਛ ਪਹਿਲਾਂ ਵਰਗਾ ਕਰ ਸਕਦੇ ਹਾਂ। ਬਈ ਇਹ ਤਾਂ ਮੈਂ ਚਾਹੁੰਦਾ ਨਹੀਂ ਕਿ ਸਭ ਕੁਛ ਪਹਿਲਾਂ ਵਰਗਾ ਹੋ ਜਾਏ। ਕਿਉਂ? ਕਿਉਂਕਿ ਮੈਂ ਉਹ ਰੂਪ ਨੂੰ ਨਫ਼ਰਤ ਕਰਦਾ ਜਿਹਨੂੰ ਆਪਣਿਆਂ ਦੀ ਕਦਰ ਨਹੀਂ। ਪਰ ਸਾਨੂੰ ਤੇਰੀ ਪੂਰੀ ਕਦਰ ਹੈ, ਤੂੰ ਇਹਨੂੰ ਛੱਡ ਦੇ ਬਸ। ਨਾ ਯਾਰ, ਇਹ ਨਹੀਂ ਛੱਡਣੀ। ਜਦੋਂ ਸਾਰੇ ਛੱਡ ਗਏ ਸੀ, ਸਿਰਫ ਇਹੀ ਸੀ ਜਿਹਨੇ ਸਾਥ ਦਿੱਤਾ। ਉਹ ਮੇਰਾ ਮਤਲਬ ਆ ਸਾਡੇ ਲਈ ਤਾਂ ਛੱਡ ਦੇ, ਇਕੱਲਾ ਹੀ ਝੁਲਸੀ ਜਾਂਦਾ ਹੈ। ਉਹ ਆ ਜਾ ਹੁਣ। ਮੈਨੂੰ ਲੱਗਦਾ ਗਾਰਡ ਆ ਗਏ। ਸਾਲਿਆ ਪੈਗ ਖਿੱਚੀ ਹੈ ਨਾ, ਪੌੜੀ ਕਿਹਨੇ ਖਿੱਚਣੀ ਸੀ? ਉਹ ਰੂਪ, ਤੇਰੇ ਕੋਲ ਕੋਈ ਹੋਰ ਪੌੜੀ ਹੈਗੀ ਹੈ ਯਾਰ? ਪੌੜੀਆਂ ਰੱਖਣ ਨੂੰ ਮੈਂ ਟੈਂਟ ਵਾਲਾ। ਉਹ ਨਹੀਂ, ਮੇਰਾ ਮਤਲਬ ਹੈ ਕਿਤੇ ਹੋਰ ਲਾ ਕੇ ਥੱਲੇ ਉੱਤਰ ਜਾਈਏ। ਥੱਲੇ ਦਾ ਤਾਂ ਪਤਾ ਨਹੀਂ, ਸੌਰੀ ਤੇ ਹੁਣ ਤਾਂ ਸਿੱਧਾ ਉੱਤੇ ਹੀ ਜਾਵਾਂਗੇ। ਉਹ ਗਾਰਡਾਂ ਦੇ ਹੱਥ 'ਚ ਗਿਟਾਰ। ਉਹ ਬਾਈ ਹੈਲਪ ਕਰਿਓ ਕੋਈ। ਉਹ ਇਹ ਤਾਂ ਆਪਣੇ ਵਰਗੇ ਨੇ। ਆ ਗਏ ਵੀਰੇ, ਆ ਗਏ ਆ ਗਏ ਆ ਗਏ ਵੀਰੇ। ਥੈਂਕ ਯੂ ਬਾਈ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਅੱਛਾ, ਇੱਕ ਨਾਲ ਹੋਰ ਵੀ ਆ ਜਾਓ ਵੀਰੇ, ਆ ਜਾਓ। ਸੌਰੀ ਵੀਰੇ, ਕੁਰਸੀ ਚੱਕ ਲਓ। ਹਾਂਜੀ ਵੀਰੇ, ਹਾਂਜੀ। ਕੀ ਹਾਲ ਆ ਬਾਈ? ਕਿੱਦਾਂ ਬਾਈ, ਕੀ ਹਾਲ ਆ ਬਾਈ? ਕੇ ਬ੍ਰੋ, ਹਲਾ ਬਾਈ, ਰੇਡ ਪਈ ਜਾਂਦੀ ਹੈ ਹਜੇ? ਯਾਰ ਵੀਰੇ, ਰੇਡ ਤਾਂ ਪੈ ਹਟੀ, ਪਰ ਪ੍ਰੋਬਲਮ ਇਹ ਹੈ ਯਾਰ, ਇਹਨਾਂ ਨੇ ਨਾ ਇਕੱਲੇ ਇਕੱਲੇ ਫਲੋਰ 'ਤੇ ਇੱਕ ਇੱਕ ਸਿਕਿਉਰਿਟੀ ਗਾਰਡ ਦੀ ਡਿਊਟੀ ਲਾਈ ਹੋਈ ਆ। ਹੁਣ ਤਾਂ ਬਾਈ ਸਵੇਰੇ ਜਾਈ ਜਾਓ। ਇਹਦਾ ਮਤਲਬ ਰਾਤ ਇੱਥੇ ਹੀ ਕੱਟਣੀ ਪੈਣੀ ਆ ਅੱਜ, ਲੱਗਦਾ ਤਾਂ ਹੀ ਹੈ ਮੋਸਟ ਪ੍ਰੋਬਬਲੀ। ਬਾਈ ਇਹ ਜੋ ਦੋ ਦੋ ਪੈਗ ਮਾਰੋ ਮੋਟੇ ਮੋਟੇ, ਕੀ ਪਤਾ ਲੱਗਣਾ ਕਿੱਥੇ ਪਏ ਆ। ਇਹ ਵੀ ਸਹੀ ਆ। ਵੈਸੇ ਬਾਈ, ਤੁਸੀਂ ਵੀ ਸਾਡੇ ਵਾਂਗੂ ਦੋ ਨੰਬਰ 'ਚ ਰਹਿੰਦੇ ਹੋ? ਨਹੀਂ ਨਹੀਂ ਬਾਈ, ਸਾਨੂੰ ਤਾਂ ਪਾਸ ਆਊਟ ਹੋਏ ਨੂੰ 2 ਸਾਲ ਹੋ ਗਏ। ਅੱਛਾ ਅੱਛਾ ਜੀ। ਕਾਲਜ ਫਿਰ ਵੀ ਭੁੱਲ ਜਾਂਦਾ ਬੰਦਾ, ਹੋਸਟਲ ਕਿੱਥੇ ਭੁੱਲਦਾ, ਨਾ ਹੀ ਸਾਲੇ ਹੋਸਟਲ ਵਾਲੇ ਯਾਰ ਭੁੱਲਦੇ ਆ। ਹਾਂ ਬਿਲਕੁਲ, ਬਸ ਵੀਰੇ ਕਦੇ ਕਦੇ ਯਾਦ ਆ ਜਾਂਦੀ ਆ, ਮਰ ਲਈ ਤਾਂ ਕਿਹੜਾ ਫਿਰ। ਨਾ ਵਧੀਆ ਕਰਦੇ ਨੇ। ਜਸ ਵੀਰੇ ਯਾਰ, ਕੋਈ ਨਵਾਂ ਗਾਣਾ ਗੁਣਾ ਨਹੀਂ ਕਰ ਰਹੇ ਤੁਸੀਂ? ਬਸ ਯਾਰ, ਹਜੇ ਤਾਂ ਲਾਈਫ ਦੇ ਫੰਡਿਆਂ ਜਿਹੇ ਜੀ ਉਲਝੇ ਹੋਏ ਆ। ਜਦੋਂ ਇੱਥੋਂ ਨਿਕਲੇ ਫਿਰ ਕਰਾਂਗੇ ਕੁਛ ਨਾ ਕੁਛ। ਬਾਈ ਯਾਰ, ਹੁਣ ਜਦੋਂ ਗਾਣਾ ਕਰੂੰਗੇ ਨਾ ਨੈਕਸਟ, ਐਨਗ੍ਰੇਸ ਬਾਈ ਤੋਂ ਰੈਪ ਜ਼ਰੂਰ ਕਰਾਇਆ ਯਾਰ, ਬੜਾ ਹੀ ਵਧੀਆ ਰੈਪ ਕਰਦਾ ਯਾਰ ਸਿਰਾ। ਅੱਛਾ, ਕਿਆ ਬਾਤ ਆ। ਬਸ ਬਾਈ ਸ਼ੌਂਕ ਜਿਹਾ ਭੂਰ ਲਈਦਾ ਬਾਈ। ਫਿਰ ਭੋਰ ਦਿਓ ਹੈ, ਮੇਰਾ ਮਤਲਬ ਪੂਰ ਲਓ, ਪੂਰ ਲਓ। ਅੱਛਾ ਬਾਈ, ਸੁਣਾਈਏ ਫਿਰ ਕੁਛ। ਚਲੋ ਬਾਈ, ਉਹੀ ਸੁਣਾਈਏ ਯਾਰ ਜਿਹੜਾ ਸਵੇਰੇ ਲਿਖਿਆ ਸੀਗਾ। ਚਲੋ ਉਹੀ ਚੱਲਣ ਦਿਓ। Thank you.
ਜਦ ਆਉਂਦੇ ਨੇ ਉਹ ਸਾਲ ਵੱਖਰੀ ਸੀਗੀ ਚਾਲ ਕਾਲਜ ਦੇ ਸੀ ਉਹ ਦਿਨ ਕੱਟੇ ਸੀ ਯਾਰਾਂ ਨਾਲ ਕਿਵੇਂ ਸੀ ਆਉਂਦੇ ਜਾਂਦੇ ਕਿਵੇਂ ਕੁੜੀ ਪਟਾਉਂਦੇ ਕਿਵੇਂ ਗੰਡਾ ਸੇ ਚੱਕ ਵੈਰੀਆਂ ਨਾ ਵੈਰ ਨਿਭਾਉਂਦੇ ਭੁੱਲਦੀਆਂ ਨੀ ਰਾਤਾਂ ਨਾਲ ਬਤਾਈਆਂ ਜਿਹੜੀ ਸੁੱਖ ਜਾਂ ਦੁੱਖ ਹੋਵੇ ਸੀਗੇ ਹਮੇਸ਼ਾ ਰੈਡੀ ਰੱਬਾ ਤੂੰ ਦੱਸ ਵੇ ਤੂੰ ਕੱਲਾ ਕਿਉਂ ਛੱਡਿਆ ਸੀਨੇ ਚੋਂ ਦਿਲ ਕੱਢ ਤੈਨੂੰ ਕੀ ਆ ਮਿਲਿਆ ਭੁੱਲ ਨੀ ਪਾਵਾਂਗਾ ਮੈਂ ਉਹ ਸਾਰੇ ਲੰਮੇ ਦੁੱਖ ਨੇ ਜਿਹੜੇ ਅੱਜ ਕਰਦੇ ਤੰਗ ਨੇ ਅੱਖਾਂ ਵਿੱਚ ਅਥਰੂ ਨੀ ਉਹ ਸਾਰੇ ਭਰ ਗਏ ਜਿਹੜੇ ਸੀ ਨਾਲ ਅੱਜ ਦੂਰ ਕਿੱਥੇ ਚੱਲ ਗਏ ਹੁੰਦੀ ਨੀ ਬਰਦਾਸ਼ਤ ਮੇਰੇ ਤੋਂ ਨੇ ਹੁਣ ਦੂਰੀਆਂ ਜ਼ਿੰਦਗੀ ਬੋਝ ਬਣ ਗਈ ਆ ਮਜਬੂਰੀਆਂ ਲਿਖ ਕੇ ਗੀਤ ਅੱਜ ਜ਼ਿੰਦਗੀ ਮੈਂ ਖੋਜਦਾ ਕਿਵੇਂ ਕਰ ਜਾਵਾਂ ਉਸ ਪਲ 'ਚ ਮੈਂ ਸੋਚਦਾ ਇੱਕ ਇੱਕ ਗੱਲ ਜਿਹੜੀ ਯਾਰਾਂ ਨਾਲ ਕੀਤੀ ਅੱਜ ਬਹਿ ਕੇ ਮੈਂ ਉਹ ਗੱਲ ਸੋਚਦਾ ਇੱਕ ਇੱਕ ਖੁਸ਼ੀ ਜਿਹੜੀ ਉਹਨਾਂ ਨੇ ਦਿੱਤੀ ਬੰਦ ਕਮਰ 'ਚ ਬਹਿ ਕੇ ਅੱਜ ਖੋਜਦਾ ਤੁਸੀਂ ਤਾਂ ਸੀਗੇ ਜਿਹਨੇ ਪਹਿਲਾਂ ਸੀ ਪਲਾਈ ਮੈਨੂੰ ਤੁਸੀਂ ਸੀ ਜਿਹਨੇ ਪਹਿਲੀ ਕੁੜੀ ਸੀ ਪਟਾਈ ਮੈਨੂੰ ਤੁਸੀਂ ਤਾਂ ਸੀਗੇ ਜਿਹਨੇ ਸਟੇਜ ਤੇ ਚੜਾਇਆ ਮੈਨੂੰ ਤੁਸੀਂ ਤਾਂ ਸੀਗੇ ਜਿੱਥੋਂ ਦਿਲੋਂ ਪਿਆਰ ਆਇਆ ਮੈਨੂੰ ਜਦੋਂ ਸੀ ਲੋੜ ਮੈਨੂੰ ਸਾਰੇ ਮਰੀਜ਼ ਸੀ ਯਾਰ ਹੀ ਸੀ ਮੇਰੇ ਜਿੰਨਾ ਲਿਖੀ ਤਕਦੀਰ ਸੀ ਰੱਬਾ ਮਾਫ ਕਰੀ ਨਾ ਬੁਰਾ ਤੂੰ ਮੰਨ ਜੀ ਮੈਂ ਤੈਨੂੰ ਭੁੱਲ ਜੂ ਪਰ ਯਾਰੀ ਨੀ ਭੁੱਲਣੀ ਮਾਫੀ ਮੰਗਦਾ ਜਿਹਨਾਂ ਤੋਂ ਨਹੀਂ ਉਹ ਮੰਗ ਪਾਇਆ ਅੱਜ ਲੱਭਦਾ ਉਹਨਾਂ ਨੂੰ ਜਿਹਨੇ ਜਿਹੜਾ ਸਿਖਾਇਆ ਯਾਰੀ ਆ ਨਾ ਰੱਬਾ ਕਦੀ ਕਿਸੇ ਦੀ ਦੂਰ ਕਰੀ ਜਿਹੜੇ ਪਿਛੜੇ ਸੀ ਅੱਜ ਉਹਨਾਂ ਦਾ ਵੀ ਮੇਲ ਕਰੀ ਯਾਰੀ ਨੂੰ ਸਲਾਮ ਜਿਹਨੇ ਸਾਥ ਨਿਭਾਇਆ ਨਾਲ ਮੇਰੇ ਖੜੇ ਇਸ ਮਕਾਮ ਤੇ ਪਹੁੰਚਾਇਆ ਇੱਕ ਇੱਕ ਘਰ ਹੁਣ ਜਾਣਾ ਮੈਂ ਉਹਨਾਂ ਕੋਲ ਜਿਹਨਾਂ ਨੇ ਬਣਾਈ ਮੇਰੀ ਜ਼ਿੰਦਗੀ ਅਨਮੋਲ ਇੱਕ ਇੱਕ ਗੱਲ ਜਿਹੜੀ ਯਾਰਾਂ ਨਾਲ ਕੀਤੀ ਅੱਜ ਬਹਿ ਕੇ ਮੈਂ ਉਹ ਗੱਲ ਸੋਚਦਾ ਇੱਕ ਇੱਕ ਖੁਸ਼ੀ ਜਿਹੜੀ ਉਹਨਾਂ ਨੇ ਦਿੱਤੀ ਬੰਦ ਕਮਰੇ 'ਚ ਬਹਿ ਕੇ ਅੱਜ ਖੋਜਦਾ ਰੱਬਾ ਦੱਸ ਦੇ ਕਿੱਥੇ ਨੇ ਉਹ ਸਾਏ ਮੇਰੇ ਯਾਰ ਰੱਬਾ ਦੱਸ ਦੇ ਕਿੱਥੇ ਨੇ ਉਹ ਸਾਰੇ ਮੇਰੇ ਯਾਰ ਰਾਜ ਤੇ ਯਾਰ ਮੇਰੇ ਨੱਪ ਨੀ ਪਾ ਰਿਹਾ ਮੈਂ ਜਿਹੜੇ ਰਿਸ਼ਤੇ ਸੀ ਗਹਿਰੇ ਸੋਚਾਂ ਵਿੱਚ ਪਿਆ ਮੈਂ ਕਿਵੇਂ ਦਿਖਾਵਾਂ ਮੁੱਖ ਹੋਰ ਵੀ ਨੀ ਚਾਰਾ ਜਿੱਤੋਂ ਮਿਲੂਗਾ ਮੈਨੂੰ ਸੁੱਖ ਹੁਣ ਨਾ ਤੂੰ ਰੋਕੀ ਰੱਬਾ ਇਹੀ ਅਰਦਾਸ ਮੇਰੀ ਜਾਨ ਲਈ ਤੂੰ ਹਿੰਮਤ ਦਵੀ ਆਹੀ ਉਮੀਦ ਮੇਰੀ ਰਾਜ ਮੈਂ ਡਿੱਗਿਆ ਜੇ ਤੂੰ ਹੀ ਸੰਭਾਲ ਲਈ ਪਰ ਕਿਸੇ ਨਾ ਕਿਸੇ ਤਰ੍ਹਾਂ ਤੂੰ ਉੱਥੇ ਪਹੁੰਚਾ ਦੀ ਜਿੱਥੇ ਰਹਿੰਦੇ ਯਾਰ ਮੇਰੇ ਦਿਲੋਂ ਦਿਲਦਾਰ ਮੇਰੇ ਅੱਖਾਂ ਦੇ ਸੁੱਖ ਨੇ ਉਹ ਉਹੀ ਦੇ ਪਿਆਰ ਮੇਰੇ ਅੱਖਾਂ ਨੇ ਭਰੀਆ ਹੁਣ ਰੱਬ ਗਵਾ ਇਹਦਾ ਹੱਥ ਨੂੰ ਮਟਾਉਣ ਯਾਰ ਆਹੀ ਖਵਾ ਮੇਰਾ ਪੂਰਾ ਭਰੋਸਾ ਮੈਨੂੰ ਨਾਲੇ ਯਕੀਨ ਵੀ ਯਾਰ ਜਦ ਮੈਨੂੰ ਹੁਣ ਦੱਸਦਾ ਹਸੀਨ ਨੇ ਜਾਣ ਕੇ ਦੱਸੋ ਉਹ ਗੱਲ ਵੀ ਕਹਿਣਗੇ ਪਰ ਮਾਫ ਕਰ ਮੈਨੂੰ ਗੱਲ ਨਾਲ ਵੀ ਲਾਉਣਗੇ ਇੱਕ ਇੱਕ ਗੱਲ ਜਿਹੜੀ ਯਾਰਾਂ ਨਾਲ ਕੀਤੀ ਅੱਜ ਬਹਿ ਕੇ ਮੈਂ ਉਹ ਗੱਲ ਸੋਚਦਾ ਇੱਕ ਇੱਕ ਖੁਸ਼ੀ ਜਿਹੜੀ ਉਹਨਾਂ ਨੇ ਦਿੱਤੀ ਬੰਦ ਕਮਰੇ 'ਚ ਬਹਿ ਕੇ ਅੱਜ ਖੋਜਦਾ ਰੱਬਾ ਦੱਸ ਦੇ ਕਿੱਥੇ ਨੇ ਉਹ ਸਾਏ ਮੇਰੇ ਯਾਰ ਰੱਬਾ ਦੱਸ ਦੇ ਕਿੱਥੇ ਨੇ ਉਹ ਸਾਰੇ ਲੋਕਾਂ ਨੂੰ ਠੱਗਣ ਵਾਲਾ ਲਖਵਿੰਦਰ ਸਿੰਘ ਅੱਜ ਪੇਸ਼ ਹੋਇਆ ਮੈਜਿਸਟ੍ਰੇਟ ਦੇ ਸਾਹਮਣੇ ਸਾਡਾ ਇੱਕ ਦੋਸਤ ਹੈ ਜੀ ਅਨਮੋਲਦੀਪ ਸਿੱਧੂ ਉਹਦੀ ਪਰਚੀ ਫੜੀ ਗਈ ਸੀ ਜੀ ਇਹੋ ਜਿਹੇ ਹਜ਼ਾਰਾਂ ਕੇਸ ਹੁੰਦੇ ਨੇ ਸਾਡੇ ਕੋਲ ਅਤੇ ਜੇ ਇਕੱਲੇ ਇਕੱਲੇ ਕੇਸ ਦੇ ਡਾਊਟ ਕਲੀਅਰ ਕਰਦੇ ਫਿਰੀਏ ਨਾ ਫਿਰ ਸਾਡਾ ਤਾਂ ਕੰਮ ਹੋ ਲਿਆ ਜਿਹੜੀ ਮੈਡਮ ਨਾਲ ਤੁਸੀਂ ਅੱਜ ਗੱਲ ਕਰੀ ਜਾਂਦੇ ਸੀ ਕੌਣ ਉਹ ਤਾਂ ਯਾਰ ਰਮੀਨ ਮੈਡਮ ਹੈ ਸਾਨੂੰ ਫਸਟ ਸਮੈਸਟਰ 'ਚ ਪੜ੍ਹਾਉਂਦੀ ਹੁੰਦੀ ਸੀ ਜੇ ਡੇਲੀ ਅਸਾਈਨਮੈਂਟ ਨਹੀਂ ਬਣਾ ਕੇ ਲੈ ਕੇ ਆਈ ਮੈਡਮ ਰੱਜ ਕੇ ਜਮੀਨ ਕਰਦੀ ਜੀ ਕੌਣ ਕੌਣ ਸਾ ਚਾਰਜ ਲਗਾਏ ਆਪ ਲੱਕੀ 'ਤੇ ਇਹ ਤਾਂ ਨਹੀਂ ਦੱਸ ਸਕਦਾ ਪਰ ਇੰਨੀ ਗੱਲ ਪੱਕੀ ਹੈ ਤੁਹਾਡਾ ਜਾਰ ਗਿਆ 2-3 ਸਾਲੀ ਅੰਦਰ ਕਿਵੇਂ ਲੱਗਿਆ ਤੁਹਾਨੂੰ ਸਾਡਾ ਸੈਕਿੰਡ ਐਪੀਸੋਡ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਫ੍ਰੀ ਫਾਇਰ ਐਪ ਤੁਸੀਂ ਡਾਊਨਲੋਡ ਕਰ ਸਕਦੇ ਹੋ ਜਿਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ YGKD ਸੀਜ਼ਨ 2 ਦੇ ਸਾਰੇ ਐਪੀਸੋਡਸ ਹੁਣ ਹਰ ਸ਼ਨੀਵਾਰ ਸ਼ਾਮੀ 5 ਵਜੇ ਆਇਆ ਕਰਨਗੇ ਟ੍ਰੋਲ ਪੰਜਾਬੀ ਦੇ ਯੂਟਿਊਬ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜਿਹਦਾ ਬਟਨ ਮੇਰੇ ਰਾਈਟ ਸਾਈਡ ਦੇ ਉੱਤੇ ਦਿੱਤਾ ਹੋਇਆ ਹੈ
ਤੇ ਨਾਲੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਥੈਂਕ ਯੂ ਸੋ ਮੱਚ।